अस्सलाम वालेकुम नाजरीन, प्रोग्राम साडी भी सुनो तुहाडा अपना शफीक मिठा। नाजरीन अज असी टिकटॉकर सदे ने कि जिन्हें चाहते हैं कि टिकटॉक बनने चाहिए, तो कुछ उस कहते हैं कि टिकटॉक ना ही बने तो बेहतर है। तो असीं उन्होंने को अज पूछना चाहते कि बनाने के की फायदे ने, तो ना बनाने के नुकसान की ने, और असीं उन्हें चो एक नूं पुछदे हैं कि इहदे फायदे की ने। जी जी अस्सलाम वालेकुम। वालेकुम सलाम। जी टिकटॉक बनाने का कोई नुकसान नहीं है। ਜਿਹੜੇ ਇਨਸਾਨ ਨੇ ਆਪਣਾ ਫਨ ਨਹੀਂ ਦਿਖਾਇਆ ਉਹ ਆਪਣਾ ਫਨ ਟਿਕਟੌਕ ਦੇ ਥਰੂ ਨਾਲ ਦਿਖਾ ਸਕਦਾ ਹੈ। ਜੀ ਜੀ ਠੀਕ ਹੈ, ਇਹ ਟਿਕਟੌਕ ਬਹੁਤ ਅੱਛਾ ਹੈ। ਮੈਨੂੰ ਖੁਦ ਬਹੁਤ ਸ਼ੌਕ ਹੈ ਟਿਕਟੌਕ ਬਣਾਉਣ ਦਾ। ਮੈਂ ਖੁਦ ਟਿਕਟੌਕ 'ਚ ਹਰ ਵਕਤ ਮਸਰੂਫ ਰਹਿੰਦੀ ਹਾਂ ਜੀ। ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਮੈਨੂੰ ਕੋਈ ਨੁਕਸਾਨ ਹੈ ਤਾਂ ਮੈਨੂੰ ਦੱਸੋ। ਥੈਂਕ ਯੂ। यानी ਤੁਹਾਡੀ ਨਜ਼ਰ 'ਚ ਟਿਕਟੌਕ ਇੱਕ ਮੈਸੇਜ ਹੈਗਾ ਜਿਹੜਾ ਕਿ ਪਬਲਿਕ ਤੱਕ ਚੱਲਦਾ ਹੈ। ਜੀ ਬਿਲਕੁਲ ਬਿਲकुल ਜੀ ਤੁਸੀਂ ਦੱਸੋ ਜੀ ਇਹਦਾ ਹੁਣ ਕੋਈ ਨੁਕਸਾਨ ਕੀ ਹੈ? ਸਰ ਇਹਦਾ ਹੈ ਹੀ ਨੁਕਸਾਨ। ਕੀ ਸਭ ਤੋਂ ਪਹਿਲੇ ਤੇ ਇੱਕ ਹਫ਼ਤੇ ਦੇ ਵਿੱਚ 1000-1200 ਦਾ ਤੇ ਪੈਕੇਜ ਲੱਗਦਾ ਜਿਹਦਾ ਤੁਸੀਂ ਟਿਕਟੌਕ ਬਣਾਉਣਾ। ਅਗਰ ਇਹ 1000-1200 ਰੁਪਏ ਦਾ ਘਰ 'ਚ ਆਟਾ ਸੁਟਾਇਆ ਹੋਵੇ ਤੇ ਇਮਾਨਦਾਰੀ ਦੀ ਗੱਲ ਆ ਕਿਤੇ 8 ਤੋਂ 10 ਦਿਨ ਲੰਘਦੇ। ਉਧਰ ਵੇ ਟਿਕਟੌਕ ਹੀ ਬਣਾਈ ਜਾਂਦੀ, ਕਿਤੇ ਆਖਰਤ ਬਣਾ ਆਪਣੀ। ਕਿਹੜੇ ਕੰਮ ਨੂੰ ਪੈ ਗਈਆਂ ਤੂੰ? ਟਿਕਟੌਕ ਬਹੁਤ ਅੱਛੀ ਚੀਜ਼ ਹੈ ਜੀ। ਕਾਹਦੇ ਨਾਲ ਖਾਈ ਦੀ? ਸਾਨੂੰ ਇਹ ਵੀ ਦੱਸ। ਅੱਛੀ ਚੀਜ਼ ਹੈ ਕਾਹਦੀ? ਟਿਕਟੌਕ ਹੈ। ਟਿਕਟੌਕ ਦੇ ਬਹੁਤ ਫਾਇਦੇ ਨੇ। ਕੋਈ ਕੀ ਬਿਜਲੀ ਦਾ ਬਿੱਲ ਤਾਰਦਾ ਤੇਰਾ ਟਿਕਟੌਕ? ਇਹ ਘਰ 'ਚ ਨਿਆਣੇ ਪਾਲਦਾ ਤੇਰਾ ਟਿਕਟੌਕ? ਹੈ ਮੈਂ ਮਸਰੂਫ ਹਾਂ। ਕਾਹਦੇ ਲਈ ਮਸਰੂਫ ਆ? ਹੋਵੇ ਉਹਦੇ ਨਖਰੇ ਨਹੀਂ ਮਾਣ ਹੁੰਦੇ। ਨਾਜ਼ਰੀਨ ਟਿਕਟੌਕ ਬਣਾ ਜੀ ਜੀ ਇਹਨੇ ਆਪਣਾ ਜਿਸਮ ਬਣਾ ਲਿਆ। ਵੇਖ ਤੇ ਸੀ। ਇਹ ਤੇ ਮੈਨੂੰ ਲੱਗਦਾ ਕਿ ਜਿਹੜੇ ਤੁਸੀਂ ਬੈਲੈਂਸ ਕਰਾਉਣ ਪੈਂਦੇ ਜਾਂ ਉਹਦਾ ਲੰਗਰ ਪਾਣੀ ਕਰ ਜਾਂਦਾ ਹੋਣਾ। ਹਾਂਜੀ ਹੁਣ ਤੁਸੀਂ ਦੱਸੋ ਜੀ ਟਿਕਟੌਕ ਦਾ ਫਾਇਦਾ ਕਿ ਨੁਕਸਾਨ? ਭਾਈ ਅਗਰ ਸੋਚਿਆ ਜਾਵੇ ਟਿਕਟੌਕ ਮੇਰੇ ਹਿਸਾਬ ਨਾਲ ਚੱਲਣਾ ਚਾਹੀਦਾ। ਵਾ ਦੁਨੀਆ ਪਰੇਸ਼ਾਨ ਆ ਕਰੋਨਾ ਦੀ ਵਜ੍ਹਾ ਤੋਂ। ਚਲੋ ਘਰ ਬੈਠੇ ਦਿਲ ਤੇ ਲਾ ਲੈਂਦੇ ਨਾ। ਇੱਕ ਮਿੰਟ ਦੇ ਤੁਸੀਂ ਆਪਣਾ ਟਿਕਟੌਕ ਦੇ ਨਾਲ ਹੀ ਲਾਉਣਾ। ਘਰ ਬੀਵੀ ਨਾਲ ਦਿਲ ਲਾਓ, ਬੱਚਿਆਂ ਨਾਲ ਲਾਓ, ਆਪਣੇ ਮਾਂ ਪਿਓ ਨਾਲ ਦਿਲ ਲਾਓ ਕਿ ਟਿਕਟੌਕ ਨਾਲ ਹੀ ਦਿਲ ਲਾਉਣਾ? ਜਦੋਂ ਵਿਹਲੇ ਫਿਰਨੇ ਬੁੱਢੀਆਂ ਦੇ ਲੜਦੀਆਂ, ਬੁੱਢੀਆਂ ਦੇ ਲੜਨ ਦੀ ਘਰ ਟਿਕਟੌਕ ਲਾ ਕੇ ਗੁਜ਼ਾਰਾ ਕਰਨਾ। ਨਾਲੇ ਤੁਸੀਂ ਸਾਨੂੰ ਕਹੀ ਜਾਣਦੇ ਹੋ ਜੀ ਆਪਣਾ ਮਹਿੰਗਾਈ ਇੰਨੀ ਹੋ ਗਈ ਹੈ, ਪੈਕੇਜ ਲਾਉਣ ਵਾਸਤੇ ਤੁਹਾਡੇ ਕੋਲ ਵਡੇਰ ਪੈਸੇ ਆ ਜਾਂਦੇ ਆ ਤੇ ਆਪਣਾ ਜਦੋਂ ਘਰ 'ਚ ਲੰਗਰ ਉਦੋਂ ਕੋਈ ਪੈਸਾ ਨਹੀਂ। ਆ ਫਜ਼ੂਲ ਖਰਚੀ ਆ ਟਿਕਟੌਕ। ਕੀ ਕਰੀਏ ਯਾਰ, ਕੀ ਕਰੀਏ? ਉਹਨੂੰ ਗੁਜ਼ਾਰਾ ਤੇ ਕਰਨਾ ਨਾ। ਮਸਲਾ ਇਹ ਵਾ ਕਿ ਗੁਜ਼ਾਰਾ ਤੇ ਕਰਨਾ ਨਾ। ਹਰ ਬੰਦਾ ਪਰੇਸ਼ਾਨ ਆ। ਤੁਹਾਨੂੰ ਅੱਗੇ ਵੀ ਗੱਲ ਦੱਸੀ ਹੈ। ਘਰ ਬੈਠੇ ਦਿਲ ਤੇ ਲਾਣਾ। ਇਹ ਭਾਵੇਂ ਨੇ ਟਿਕਟੌਕ ਦੇ ਚਾਹ ਦੇ ਵਿੱਚ ਨਾ, ਟਿਕਟੌਕ ਦੇ ਚਾਹ ਦੇ ਵਿੱਚ ਇਸ ਬੰਦੇ ਨੇ 2 ਮਹੀਨੇ ਦਾ ਬਿਜਲੀ ਦਾ ਬਿੱਲ ਆਪਣੇ ਤੇ ਪਵਾ ਲਿਆ। ਘਰ ਦੇ ਦਾ ਬਿੱਲ ਜਮਾ ਕਰਾ ਲਿਆ ਤੇ ਬੈਲੈਂਸ ਪਵਾ ਕੇ ਟਿਕਟੌਕ ਕਰਨ ਲੱਗ ਪਿਆ। ਝੂਠ ਬੋਲਦਾ ਯਾਰ। ਮੈਂ ਤਾਂ ਕਿਸੇ ਦੇ ਮੋਬਾਈਲ ਤੋਂ ਵੇਖਦਾ ਯਾਰ। ਤੇ ਆਪਣੇ ਤੋਂ ਕਿਉਂ ਨਹੀਂ ਵੇਖਦਾ? ਤੇ ਤੈਨੂੰ ਕਾਹਦੀ ਟਿਕਟੌਕ ਦਾ ਸ਼ੌਕ ਤੈਨੂੰ ਚੜਿਆ ਪਿਆ ਵਾ? ਕਿਤੇ ਟਿਕਟੌਕ ਸਾਡੇ ਮਗਰੋਂ ਹੀ ਲੇਥੇ ਜਿਵੇਂ ਟਿਕਟੌਕ। ਉਹ ਜਿਹੜੇ ਬਣਾਉਂਦੇ ਉਹਨਾਂ ਨੂੰ ਪੁੱਛੋ। ਮੈਂ ਤਾਂ ਸਿਰਫ ਇਹੀ ਦੱਸਿਆ ਕਿ ਭਾਈ ਚੱਲਣਾ ਚਾਹੀਦਾ। ਕਾਹਦੇ ਲਈ ਚੱਲਣਾ ਚਾਹੀਦਾ ਵਾ? ਇਹਦੀ ਇਹਦੇ ਚ ਜਿਹੜੇ ਤੇ ਆਉਂਦੇ ਨੇ ਨਾ ਟਿਕਟੌਕ ਤੇ ਮੈਸੇਜ, ਜੀ ਬਿਲਕੁਲ, ਉਹ ਤੇ ਬਿਲਕੁਲ ਅੱਛੀ ਗੱਲ ਹੈ। ਉਹ ਤਾਂ ਜਿੱਦ ਵੇਖੋ ਨਾ ਤੁਸੀਂ ਕਿਤੇ ਡਾਂਸ ਵੀ ਇੰਜ ਕਰਕੇ ਆਉਂਦਾ, ਇੰਜ ਕਰਕੇ ਕੁੜੀ ਵੀ ਇੰਜ ਖਲੋਤੀ, ਉਹ ਬਹੁਤ ਮਾੜਾ ਲੱਗਦਾ। ਉਹ ਜਿਹੜੀ ਸਾਡੀ ਆਉਣ ਵਾਲੀ ਨਸਲ ਖਰਾਬ ਹੋਣ ਡਈ ਹੈ। ਮੈਂ ਤੁਹਾਨੂੰ ਬਿਲਕੁਲ ਸਹੀ ਕਹਿਣ ਡਿਆ। ਜੇ ਅਸੀਂ ਤੁਹਾਡੀ ਗੱਲ ਨਾਲ ਬਿਲਕੁਲ ਇਤਫਾਕ ਕਰਦੇ ਆ ਕਿ ਟਿਕਟੌਕ ਜਿਹੜਾ ਨਾ ਬਣਨਾ ਚਾਹੀਦਾ, ਮਗਰ ਕਿਸੇ ਹੱਦ ਤੱਕ ਹੋਣਾ ਚਾਹੀਦਾ ਆ। ਉਧਰ ਵੇਖ ਉਧਰ ਕੀ ਕਰੀ ਜਾਂਦੇ। ਇਹ ਚੀਜ਼ ਤੇ ਮੈਂ ਵੀ ਖਿਲਾਫ ਹਾਂ। ਮੈਂ ਵੀ ਖਿਲਾਫ। ਤੇ ਮੈਂ ਤੇਰੇ ਖਿਲਾਫ ਹਾਂ। ਤੂੰ ਟਿਕਟੌਕ ਛੱਡ ਕਿਉਂ ਨਹੀਂ? ਇਹ ਮੈਡਮ ਜੀ ਜੀ ਇਹ ਤੁਹਾਡੀ ਵਜ੍ਹਾ ਨਾਲ ਦੋਸਤ ਕੋ ਡਬਲ ਸਟੋਰੀ ਬਣ ਜਾਣਾ। ਇਹ ਕੀ ਬਦਤਮੀਜ਼ੀ ਹੈ? ਟਿਕਟੌਕ ਬਹੁਤ ਅੱਛੀ ਚੀਜ਼ ਹੈ, ਫਾਲੋ ਕਰੋ ਇਹਨੂੰ। ਇਹ ਤੁਸੀਂ ਫਾਲੋ ਕਰਨਾ, ਦੁਨੀਆ ਮਾਲੋ ਕਰੀ ਜਾਣ ਰਹੀ ਆ। ਮੈਂ ਤਾਂ ਕਹਿੰਦਾ ਟਿਕਟੌਕ ਨੂੰ ਹਾਨੋ ਕਰੋ। ਹਾਂਜੀ, ਇਹਦਾ ਮਤਲਬ ਕਿ ਤੁਸੀਂ ਟਿਕਟੌਕ ਦੇ ਬੜੇ ਖਿਲਾਫ ਹੋ। ਹੈ ਮੈਂ ਟਿਕਟੌਕ ਦੇ ਜੁੱਤੀ ਲਾ ਕੇ ਮੈਂ ਟਿਕਟੌਕ ਦੇ ਦੁਆਲੇ ਹੋਣਾ ਵਾ। ਆ ਜਿਹੜੇ ਲੋਕ ਟਿਕਟੌਕ ਬਣਾਉਂਦੇ ਆ ਆ ਤੁਸੀਂ ਵੇਖੋ ਨਾ ਸੁੱਕੇ ਮੁੰਡੇ ਇੰਜ ਕਰਕੇ ਪੈਂਟ ਥੱਲੇ ਵਾਲ ਤਾਂ ਨੂੰ ਫਿਰ ਉਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ। ਮਰੋ ਕਿਤੇ ਆਪਣੇ ਮਾਂ ਪਿਓ ਦੀ ਖਿਦਮਤ ਕਰੋ, ਟਿਕਟੌਕ ਬਣਾਉਣ ਤੁਰੇ ਹੋ। ਤੇ ਵਾਲਾਂ ਦੇ ਸਟਾਈਲ ਐਸੇ ਬਣਾਏ ਹੁੰਦੇ ਨਾਜ਼ਰੀਨ, ਪਤਾ ਨਹੀਂ ਉਹਨਾਂ ਨੂੰ ਹਮਾਮ ਦੂਰ ਪੈਂਦਾ ਆ ਜਾਂ ਉਹ ਹਮਾਮ ਤੋਂ ਦੂਰ ਹੁੰਦੇ ਆ। ਵੇਖੋ ਨਾ 500 ਰੁਪਈਆ ਲਾ ਕੇ ਨਾਈ ਨੂੰ ਜਾ ਕੇ ਕਹਿੰਦੇ ਜੀ ਸਾਡੀ ਰਫ ਕਟਿੰਗ ਕਰ ਦਿਓ। ਬਿਲਕੁਲ ਅੱਲਾ ਦੀ ਕਸਮ, ਜਿਹੜਾ ਬੰਦਾ ਸੁੱਤਾ ਪਿਆ ਉੱਠਦਾ ਵਾਲਾਂ ਨੂੰ ਇੰਜ ਕਰੇ ਤੇ ਰਫ ਕਟਿੰਗ ਹੋ ਜਾਂਦੀ ਆਪ ਹੀ ਹੋਈ ਜੀ। ਬਿਲਕੁਲ ਬਹੁਤ ਅੱਛੀ ਗੱਲ ਕੀਤੀ ਆ ਨਾਜ਼ਰੀਨ। ਦੇਖੋ ਟਿਕਟੌਕ ਨਾਮ ਬਣਾਉਣ ਤੋਂ ਕਿੰਨਾ ਖਿਜੇ ਹੋਏ ਨੇ, ਤੇ ਅਸੀਂ ਆਪ ਇਹ ਚਾਹੁੰਦੇ ਕਿ ਟਿਕਟੌਕ ਬਣਨੇ ਚਾਹੀਦੇ, ਮਗਰ ਉਹ ਬਣਨ ਜਿਹੜੇ ਦੇਖਣ ਦੇ ਕਾਬਿਲ ਹੋਣੇ ਆ। ਜਿਹੜਾ ਬੰਦਾ ਟਿਕਟੌਕ ਉਹ ਬਣਨੇ ਚਾਹੀਦੇ ਨੇ ਜਿਹੜਾ ਬੰਦਾ ਆਪਣੀ ਮਾਂ ਭੈਣ ਧੀ ਦੇ ਵਿੱਚ ਬਹਿ ਕੇ ਟਿਕਟੌਕ ਵੇਖੇ, ਕੋਈ ਮੈਸੇਜ। ਜੀ ਜੀ ਤੂੰ ਨਹੀਂ ਵੇਖਦਾ ਟਿਕਟੌਕ? ਮੈਂ ਤੁਹਾਡੇ ਤੇ ਮੈਂ ਵੀ ਇਹੀ ਕਹਿ ਰਿਹਾ। ਮੈਂ ਵੀ ਇਦਾਂ ਦਾ ਵੇਖਦਾ। ਉਹ ਪੁੱਤ ਉਹ ਤੂੰ ਬਜ਼ੁਰਗਾਂ ਆਪਣਿਆਂ ਨੇ ਵੇਖਿਆ ਕਰ ਜਿਨ੍ਹਾਂ ਨੂੰ ਵੇਖਣਾ ਇਬਾਦਤ ਆ। ਤੂੰ ਟਿਕਟੌਕ ਵੇਖੀ ਜਾਣਿਆ ਆ। ਜਦੋਂ ਜਾ ਕੇ ਕਵਰਾਂ ਦੇ ਡਿਜ਼ਾਈਨ ਵੇਖ ਟਿਕਟੌਕ ਵੇਖਣ ਦੇ ਆ। ਮੈਨੂੰ ਦਿਓ ਕਾਨਾ ਫਿਰ ਕਵਰ ਕੱਢ ਕੇ ਆਵਾਂ। ਵਾਹ ਵਾਹ ਪੁੱਤ ਤੇਰਾ ਬਹੁਤ ਮਿੱਧੇ ਪੇੜੇ ਵਰਗਾ ਮੂੰਹ ਆ। ਤੂੰ ਉਹ ਗੱਲ ਦੀ ਕਰਨ ਵਾਲੀ ਆ। ਟਿਕਟੌਕ ਤੋਂ ਹਟ ਕੇ ਗੱਲ ਕਰ ਨਾ ਵੇਖ ਟਿਕਟੌਕ। ਇਹ ਤੇਰੇ ਵਾਸਤੇ ਨੁਕਸਾਨਦੇਹ ਆ। ਅੱਛਾ ਲੈ ਭਾਈ ਤੂੰ ਮੋਬਾਈਲ ਹੀ ਮੇਰਾ ਲੈ ਲੈ। ਇਹ ਟਿਕਟੌਕ ਇਹਦੇ ਤੇ ਵੇਖਦਾ ਜੇ। ਅੱਲਾ ਦੀ ਕਸਮ, ਇਹ ਮੋਬਾਈਲ ਰੱਖ ਕੇ ਬੰਦਾ ਕਿਸੇ ਦੁਕਾਨ ਤੋਂ ਚਾਹ ਨਹੀਂ ਪੀ ਸਕਦਾ। ਇਹ ਮੋਬਾਈਲ ਹੀ ਬੰਦ ਹੋ ਗਏ ਆ। ਇਹ ਮੋਬਾਈਲ ਬੰਦਾ ਦੁਕਾਨ ਤੇ ਜਾ ਕੇ ਜ਼ਕੁਧਾਰੀ ਚੈਨ ਨਹੀਂ ਲੈ ਸਕਦਾ। ਹਿਸਾਬ ਨਾਲ ਜੇਬ ਨਾ ਪਾ ਲਈ।
ਐਡਾ ਇਹ ਦਿਖਾਓ ਜਰਾ ਨਾਜ਼ਰੀਨ ਮੋਬਾਈਲ ਟਿਕਟੌਕ ਵਾਲਾ ਨਹੀਂ ਟਿਕ ਵਾਲਾ ਹੈ ਜਦੋਂ ਲਾ ਕੇ ਤੇ ਬੱਚੇ ਨੂੰ ਸਵੇਰੇ ਠਾਈ ਉੱਠ ਪੁੱਤ ਸਕੂਲ ਜਾਣਾ ਇਹ ਮੋਬਾਈਲ ਇਹ ਭਲਾ ਕਿਹੜਾ ਮੋਬਾਈਲ ਹੈ? ਕਿਹੜਾ ਜੀ? ਕਿਤੇ ਵੀ ਬੰਦਾ ਇੰਜ ਕਰਕੇ ਸਾਹਮਣੇ ਡਾਕੂ ਵੀ ਪੈ ਜਾਣ ਮੋਬਾਈਲ ਦਿਖਾਓ ਆਪਣੇ ਨਾਲੋਂ ਚੰਗਾ ਕੱਢ ਕੇ ਕਹਿੰਦਾ ਯਾਰ ਆਹ ਮੈਨੂੰ ਦੇ ਤੇ ਮੇਰੇ ਵਾਲਾ ਲੈ ਜਾ। ਨਾਜ਼ਰੀਨ ਦੇਖੋ ਕਿਹੜੇ ਇੱਕ ਮਿੰਟ ਠਹਿਰੋ ਜੀ ਜੀ ਉਹ ਪੁੱਛੋ ਕੀ ਕਰਨ ਡਈ ਹੈ। ਮੈਡਮ ਤੁਹਾਡੀ ਮਿਹਰਬਾਨੀ ਹੈ ਕਿ ਤੁਸੀਂ ਅੱਲਾਹ ਤੋਂ ਡਰੋ ਕਿਹੜੇ ਆਰੇ ਲੱਗ ਗਏ ਹੋ। ਮੈਂ ਮਸਰੂਫ ਹਾਂ ਮੇਰੇ ਟਿਕਟੌਕ ਤੁਸੀਂ ਕਿਉਂ ਖਰਾਬ ਕਰ ਰਹੇ ਹੋ? ਮੈਂ ਟਿਕਟੌਕ ਬਣਾ ਰਹੀ ਹਾਂ ਤੁਹਾਡੀ ਮਿਹਰਬਾਨੀ ਮੈਨੂੰ ਡਿਸਟਰਬ ਨਾ ਕਰੋ। ਬਈ ਅਸੀਂ ਤੇਰੇ ਟਿਕਟੌਕ 'ਚ ਬੰਬ ਚਲਾਤਾ ਜਾਂ ਨਾਰ ਚਲਾਤਾ ਤੇਰਾ ਟਿਕਟੌਕ ਖਰਾਬ ਹੋ ਗਿਆ ਯਾਰ ਤੈਨੂੰ ਬੜੀਆਂ ਜੁਗਤਾਂ ਆ ਰਹੀਆਂ ਨੇ ਤੇ ਤੂੰ ਟਿਕਟੌਕ ਨਾ ਹਾਂ ਬਣਾ ਅਦੋਂ ਟਿਕਟੌਕ ਮੈਂ ਟਿਕਟੌਕ ਨੂੰ ਬਹੁਤ ਲਾਈਕ ਕਰਨੀ ਆ ਸਰ ਜੀ। ਦੇਖੋ ਜਿਹੜੇ ਨਹੀਂ ਲਾਈਕ ਕਰਦੇ ਮੈਂ ਉਹਨਾਂ ਦਾ ਕੀ ਕਰ ਸਕਨੀ ਆ। ਦੇਖੋ ਜੀ ਮੇਰੀ ਗੱਲ ਸੁਣੋ ਟਿਕਟੌਕ ਦੀ ਵਜ੍ਹਾ ਨਾਲ ਉਹਨਾਂ ਦਾ ਲੰਗਰ ਲੱਗਾ ਹੈਗਾ ਤੁਸੀਂ ਕਿਉਂ ਉਹਨਾਂ ਦੇ ਲੰਗਰ ਤੇ ਡਾਕਾ ਪਾਉਣ ਦੇ? ਸੋੜੀ ਸ਼ਾਹ ਜਾ ਕੇ ਬਹਿ ਜਾਣ। ਸਰ ਜੀ ਇਹਨਾਂ ਦਾ ਇੱਕੋ ਹੀ ਮਸਲਾ ਹੈ ਜੀ। ਇਹ ਹੈਗੇ ਨੇ ਗਰੀਬ ਲੋਕ। ਬਿਲਕੁਲ ਇਹਨਾਂ ਦੇ ਮੂੰਹ ਨਹੀਂ ਮੈਂ ਲੱਗਣਾ ਚਾਹ ਰਹੀ। ਉਹਦਾ ਵੀ ਦੇਖੋ ਯਕੀਨ ਕਰੋ ਮਹੀਨੇ ਦੇ 25ਵੇਂ ਦਿਨ ਵਰਗਾ ਮੂੰਹ ਆ। ਕਿੰਨਵੇਂ ਦਿਨ 25ਵੇਂ ਦਿਨ ਵਰਗਾ ਕਿਉਂਕਿ 26ਵੇਂ ਦਿਨ ਤੇ ਫਿਰ ਛੁੱਟੀ ਹੋ ਜਾਂਦੀ ਹੈ ਨਾ। ਪਹਿਲੀ ਤਰੀਕ ਵਰਗਾ ਮੂੰਹ ਤੇਰਾ। ਉਹ ਫਰੈਸ਼ ਹੁੰਦੀ ਹੈ। ਅੱਛਾ ਮੇਰੀ ਗੱਲ ਸੁਣੋ ਜੀ। ਉਹ ਫਿਰ ਟਿਕਟੌਕ ਮੈਡਮ ਮੈਂ ਕਹਿੰਦਾ ਤੁਹਾਡੇ ਤੋਂ ਸੜਨ ਦੇ ਨੇ ਤੁਹਾਡੇ ਤੇ ਜੇ ਅੱਲਾ ਨੇ ਕਰਮ ਕੀਤਾ ਤੇ ਰਹਿਣ ਦਿਓ ਕਰਮ। ਖੁਦ ਵੀ ਬਣਾ ਲੈਣ ਮੈਂ ਕਿਹੜਾ ਮਨਾ ਕੀਤਾ। ਕਾਹਦੇ ਨਾਲ ਉਹ ਤਾਂ ਜੁੱਤੀ ਪੁੱਠੀ ਕਰਕੇ ਬਣਾਏਗਾ ਮੋਬਾਈਲ ਤੋਂ ਕੋਈ ਹੈ ਨਹੀਂਗਾ। ਮੇਰੀ ਸੁਣ ਲਓ ਗੱਲ ਜੀ ਦੱਸੋ। ਕੋਈ ਤਰੀਕੇ ਵੀ ਹੁੰਦੇ ਨਾ ਦੇਖੋ ਬਣਾ ਕੇ ਦਿਖਾਇਓ। ਉਹ ਤੂੰ ਕਿਉਂ ਸੜੀ ਜਾਂਦਾ ਤੇਰੇ ਲੱਥੀ ਜੁੱਤੀ ਵਰਗਾ ਮੂੰਹ ਕਿਉਂ ਸੜੀ ਜਾਣਨੇ ਆ ਉਹਨਾਂ ਕੋਲੋਂ? ਅੱਲਾ ਨੇ ਉਹਨਾਂ ਨੂੰ ਵੇਖ ਨੂਰ ਦਿੱਤਾ ਹੁਸਨ ਦਿੱਤਾ ਤੈਨੂੰ ਕੀ ਦਿੱਤਾ ਹੈ? ਗੋਡੇ ਵਾਹ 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 ਗੋਡੇ ਗੋਡੇ ਗੁਰਬਤੀ ਇੰਨੀ ਗੋਡੇ ਗੋਡੇ ਗੁਰਪਤ ਪੈਦਾ ਹੋਇਆ ਤੇ ਭੰਡ ਆ ਕੇ ਬੂਹੇ ਅੱਗੇ ਕਹਿੰਦੇ ਅੱਲਾ ਜੀਵੇ ਸੋਹਣਾ ਜਦੋਂ ਇਹਨੂੰ ਵੇਖਿਆ ਕਹਿੰਦੇ ਅੱਲਾ ਮਰੇ ਸੋਹਣਾ ਸੋਹਣਾ ਵਾ। ਚਾਰ ਬੰਦੇ ਇਕੱਠੇ ਕਰਕੇ ਪੁੱਛ ਲੈ ਕੌਣ ਲੱਗਦਾ। ਉਹ ਕਾਕਾ ਮੈਂ ਤਾਂ ਜ਼ਰਾ ਕਰੋਨਾ ਦਾ ਕਰਕੇ ਤਾਂ ਦਾੜੀ ਦੂੜੀ ਵਧੀਆ ਤੇਰੇ ਨੂੰ ਕਿਤੇ ਹੀ ਚੰਗਾ ਆ ਦੱਸੋ ਜਰਾ। ਲਓ ਜੀ ਮੇਰੀ ਗੱਲ ਸੁਣ ਲਓ ਜੀ। ਮੈਂ ਟਿਕਟੌਕ ਨਹੀਂ ਬਣਾਉਣ ਦੇਣਾ। ਅੱਛਾ ਜੀ। ਮੈਂ ਤੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਕਹਿੰਦਾ ਕਿ ਤੁਸੀਂ ਟਿਕਟੌਕ ਬੰਦ ਕਰ ਦਿਓ। ਠੀਕ ਹੋ ਗਿਆ ਬਿਲਕੁਲ ਫਜ਼ੂਲ ਖਰਚੀ ਹੈ। ਠੀਕ ਹੋ ਗਈ ਮਾਂ ਦਾ ਹਫਤੇ ਦਾ ਕਿੰਨੇ ਦਾ ਪੈਕੇਜ ਲੱਗਦਾ? ਇਹ ਮਾਹ ਕਾਫੀ ਲੱਗ ਜਾਂਦਾ 300 400 500 ਦਾ 500 ਦਾ ਲੱਗ ਜਾਂਦਾ ਜੀ ਬਿਲਕੁਲ 10 ਕਿਲੋ ਆਟਾ ਆਇਆ ਹੋਵੇ ਨਾ ਤੇ ਪੂਰੇ 8 ਦਿਨ ਲੰਘਦੇ। ਮੈਂ ਤੈਨੂੰ ਬਿਲਕੁਲ ਸਹੀ ਕਹਿ ਟਿਕਟੌਕ ਕੀ ਖਾਣ ਨੂੰ ਦਿੰਦਾ ਵੀ ਟਿਕਟੌਕ ਤੁਹਾਨੂੰ ਕਹਿੰਦਾ ਵਾ ਵੀ ਇੰਜ ਕਰੋ ਤੇ ਇੰਜ ਕਰੋ। ਜਿਹੜੇ ਮੈਸੇਜ ਆਉਂਦੇ ਨੇ ਨਾ ਟਿਕਟੌਕ ਤੇ ਉਹ ਬਿਲਕੁਲ ਠੀਕ ਆ। ਮੈਂ ਆਪ ਟਿਕਟੌਕ ਬਣਾਇਆ ਸੀ ਮੈਂ ਤੇ ਬਲਾਕ ਕਰ ਦਿੱਤਾ। ਮੈਂ ਜ਼ਾਇਆ ਹੀ ਕਰਤਾ ਟਿਕਟੌਕ। ਮੈਂ ਟਿਕਟੌਕ ਦੇ ਹੱਥੋਂ ਆਪਣਾ ਮੋਬਾਈਲ ਹੀ ਤੋੜ ਇਹਨੇ ਦਿੱਤਾ। ਬਲਾਕ ਨਹੀਂ ਕੀਤਾ ਇਹਨੇ ਟਿਕਟੌਕ ਇੰਨਾ ਬੁਰਾ ਬਣਾਇਆ ਇਹਦਾ ਮੂੰਹ ਇੰਨਾ ਬੁਰਾ ਆਇਆ ਪਿੱਛੋਂ ਉਹਨਾਂ ਨੇ ਬਲਾਕ ਕਰ ਦਿੱਤਾ। ਹਾਂਜੀ ਇਹਦੇ ਤੇ ਮਾਵਾਂ ਨੂੰ ਬੈਠੀ ਹੈ ਛੁੱਟੀ ਨੂੰ ਹੈ ਕਾਕਾ ਤੂੰ ਵੀ ਟਿਕਟੌਕ ਬਣਾਉਣ ਨੇ ਆਵਾ ਤੂੰ ਮਕਾਨ ਬਣਾ ਪਿਛਲੇ ਛੱਤ ਚ ਆਉਂਦੀ ਆ ਤੇਰੀ ਮਿਹਰਬਾਨੀ ਆ। ਅਸੀਂ ਤੈਨੂੰ ਇਹ ਕਹਿਣਾ ਚਾਹੁੰਦੇ ਆ ਕੋਈ ਘਰ ਬਣਾ ਕੋਈ ਮੂੰਹ ਆਪਣਾ ਚੰਗਾ ਬਣਾ। ਮੇਰੇ ਵਾਂਗੂ ਤੇਰੀ ਵਧੀ ਦਾੜੀ ਆ ਨਾ ਤੂੰ ਟਿਕਟੌਕ ਬਣਾਉਣ ਤੁਰਿਆ ਵਾ ਜਾਂ ਕਿਸੇ ਬੰਦੇ ਨਾਲ ਕੋਈ ਗੱਲ ਬਣਾ। ਉਹ ਤਾਂ ਆਪਣੇ ਬੱਚਿਆਂ ਦੀ ਕਿਤਾਬਾਂ ਨੂੰ ਜਿਲਦਾਂ ਲਵਾ ਤੂੰ ਟਿਕਟੌਕ ਬਣਾਉਣ ਤੁਰਿਆ। ਲੋ ਜੀ ਮੇਰੀ ਸੁਣ ਲਓ ਗੱਲ ਆਪਣਾ ਮਿੱਠਾ ਸਾਹਿਬ ਮੈਂ ਤੇ ਟਿਕਟੌਕ ਨਹੀਂ ਬਣਾਉਣਾ। ਠੀਕ ਹੋ ਗਿਆ ਮੈਂ ਸਵੇਰ ਕੰਮ ਤੇ ਜਾਇਆ ਕਰਨਾ ਤੇ ਸ਼ਾਮ ਨੂੰ ਆਇਆ ਕਰਨਾ ਸਕੂਨ ਨਾਲ ਘਰ ਰਿਹਾ ਕਰਨਾ। ਲੋ ਟਿਕਟੌਕ ਬਣਾਵੇ ਉਹਦਾ ਜੋ ਦਿਲ ਕਰਦਾ। ਤੇਰਾ ਦਿਲ ਕਰਦਾ ਟਿਕਟੌਕ ਬਣਾਉਣ ਨੂੰ? ਨਹੀਂ ਮੈਂ ਕਿਦੋਂ ਬਣਾਇਆ ਯਾਰ। ਮੈਂ ਕਹਿੰਦਾ ਕੁਝ ਦੇਖੋ ਚੰਗੇ ਦੇਖੋ ਆ ਦੇਖੋ ਉਹ ਦੇਖੋ ਬਸ। ਵੈਸੇ ਦੇਖਣਾ ਕਿਸੇ ਦੇ ਮੋਬਾਈਲ ਤੋਂ ਚਾਹੀਦਾ ਬਣਾਉਣਾ ਨਹੀਂ ਚਾਹੀਦਾ। ਇਹ ਤੇਰੇ ਕਹਿਣ ਦਾ ਮਕਸਦ ਇਹ ਹੈ ਤੂੰ ਸਪੈਸ਼ਲਿਸਟ ਕੰਜੂਸ ਆ। ਜੀ ਜੀ ਲੋ ਜੀ ਹੁਣ ਅਸੀਂ ਚੱਲੇ ਹਾਂ ਜੀ ਠੀਕ ਆ। ਅਸੀਂ ਨਹੀਂ ਮੰਨਣਾ ਕਿ ਟਿਕਟੌਕ ਨਹੀਂ ਬਣਨਾ ਚਾਹੀਦਾ। ਠੀਕ ਹੈ ਨਾਜ਼ਰੀਨ ਇਹ ਦੋ ਜਿਹੜੇ ਭਾਈ ਸੀ ਸੱਦੇ ਸੀ ਇਹ ਮੁਕੰਮਲ ਇਸ ਚੀਜ਼ ਤੋਂ ਆਵਾਜ਼ਾਰ ਹੋਏ ਬੇਜ਼ਾਰ ਹੋਏ ਆ ਤੇ ਉਹ ਚਾਹੁੰਦੇ ਕਿ ਟਿਕਟੌਕ ਨਹੀਂ ਬਣਨਾ ਚਾਹੀਦਾ। ਹੁਣ ਅਸੀਂ ਦੇਖਦੇ ਹਾਂ ਕਿ ਜਿਹੜੇ ਟਿਕਟੌਕ ਦੇ ਵਿੱਚ ਸ਼ੌਕੀਨ ਨੇ ਉਹ ਸਾਨੂੰ ਆ ਕੇ ਕੀ ਕਹਿੰਦੇ ਨੇ। ਹੁਣ ਸਾਨੂੰ ਅਗਲੇ ਸ਼ੋਅ ਹੀ ਦੱਸਦੇ ਆ। ਜੀ ਨਾਜ਼ਰੀਨ ਅਸੀਂ ਦੋ ਐਸੇ ਮਹਿਮਾਨ ਹੋਰ ਸੱਦੇ ਨੇ ਕਿ ਜਿਹੜੇ ਟਿਕਟੌਕ ਦੇ ਬੜੇ ਖਿਲਾਫ ਆ ਤੇ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਉਹ ਟਿਕਟੌਕ ਦੇ ਕਿਉਂ ਖਿਲਾਫ ਆ ਕੀ ਵਜ੍ਹਾ ਕੀ ਹੈ ਕਿ ਜਿਹੜੇ ਉਹਨਾਂ ਨੂੰ ਟਿਕਟੌਕ ਅੱਛਾ ਨਹੀਂ ਲੱਗਦਾ। ਹਾਂਜੀ ਦੱਸੋ ਭਾਈ ਕੀ ਮਸਲਾ ਹੈ? ਯਾਰ ਦੇਖਣਾ ਮਿੱਠਾ ਭਾਈ ਜੀ ਜੀ ਕੁਝ ਬੱਚੇ ਐਸੇ ਆ ਟਿਕਟੌਕ ਬਣਾਉਂਦੇ ਆ ਪਹਾੜ ਦੇ ਉੱਤੇ ਮਾੜਾ ਜਿਹਾ ਪੈਰ ਸਲਿੱਪ ਹੋਇਆ ਤੇ ਮਰ ਗਏ ਨੇ। ਬਿਲਕੁਲ ਬਿਲਕੁਲ ਤੁਹਾਨੂੰ ਅੰਦਾਜ਼ਾ ਹੀ ਨਹੀਂ ਕਿ ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ। ਬਿਲਕੁਲ ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਬਿਲਕੁਲ। ਤੇ ਉਹ ਮੈਂ ਕਹਿੰਦਾ ਕਿ ਟਿਕਟੌਕ ਨਹੀਂ ਬਣਾਉਣੇ ਚਾਹੀਦੇ। ਜੀ ਤੁਸੀਂ ਕਹਿੰਦੇ ਟਿਕਟੌਕ ਨਹੀਂ ਬਣਾਉਣੇ ਚਾਹੀਦੇ ਕਿਉਂਕਿ ਇਹ ਬੰਦੇ ਕਈ ਪਹਾੜਾਂ ਤੋਂ ਟਿਕਟੌਕ ਬਣਾਉਂਦੇ ਡਿੱਗ ਪਏ ਨੇ। ਤੁਹਾਨੂੰ ਕਿਤੇ ਧੱਕਾ ਨਹੀਂ ਕਿਸੇ ਨੇ ਦਿੱਤਾ? ਮਿੱਠਾ ਸਾਹਿਬ ਅਸੀਂ ਬਣਾਉਂਦੇ ਹੀ ਨਹੀਂ ਸਾਨੂੰ ਧੱਕਾ ਕਿਹਨੇ ਦੇਣਾ? ਤੁਹਾਡੇ ਕੋਲ ਨਾਲੇ ਮੋਬਾਈਲ ਵੀ ਲੋਕਾਂ ਕੋਲ 3310 ਹੁੰਦਾ ਤੁਹਾਡੇ ਕੋਲ 3610। ਜੀ ਭਾਈ ਤੁਸੀਂ ਦੱਸੋ ਕੀ ਵਜ੍ਹਾ ਹੈ? ਦੇਖੋ ਜੀ ਸਭ ਤੋਂ ਪਹਿਲੇ ਬੇਸਿਕ ਵਜ੍ਹਾ ਜਿਹੜੀ ਹੈ ਨਾ ਜੀ ਜੀ ਫਹਾਸ਼ੀ ਬਹੁਤ ਆਮ ਕੀਤੀ ਟਿਕਟੌਕ ਨੇ। ਹਰ ਘਰੇਲੂ ਔਰਤ ਜਾਂ ਹਰ ਉਹ ਲੜਕੀ ਜਿਹਨੂੰ ਐਕਸੈਸ ਨਹੀਂ ਸੀ ਹੈ ਮੀਡੀਆ ਤੱਕ ਦੀ ਜਾਂ ਜਿਨ੍ਹਾਂ ਦਾ ਮਾਹੌਲ ਨਹੀਂ ਸੀ ਹੈ ਖਾਸ ਤੌਰ ਤੇ ਸਾਡਾ ਇੱਥੇ ਦਾ ਕਲਚਰ ਦੇਖੋ ਨਾ ਪੰਜਾਬ ਦਾ ਬਿਲਕੁਲ ਠੀਕ ਹੈ। ਅਸੀਂ ਨਹੀਂ ਇਸ ਨੂੰ ਲਾਈਕ ਕਰਦੇ ਕਿ ਸਾਡੀ ਲੜਕੀਆਂ ਜਾਂ ਇਸ ਤਰ੍ਹਾਂ ਫੇਮ ਮਤਲਬ ਕਿ ਟੀਵੀਜ਼ ਤੇ ਆਣ ਜਾਂ ਕੈਮਰੇ ਤੇ ਆਣ। ਉਹ ਬੱਚਿਆਂ ਨੂੰ ਇੰਨਾ ਕੁ ਖਰਾਬ ਕਰ ਦਿੱਤਾ ਵਾਲਿदैन ਮਜਬੂਰ ਆ ਉਹਨਾਂ ਦੇ ਅੱਗੇ। ਜੀ ਬਿਲਕੁਲ ਠੀਕ ਹੈ। ਹਰ ਘਰ ਦੀ ਲੜਕੀ ਤੁਹਾਨੂੰ ਹਰ ਟਾਈਮ ਟਿਕਟੌਕ ਤੇ ਐ ਨਜ਼ਰ ਆ ਰਹੀ ਬਿਲਕੁਲ ਠੀਕ ਹੈ।
ਇਹ ਜਿਹੜੀ ਸਾਡੀ ਨਸਲ ਨੂੰ ਤਬਾਹ ਕਰਨ ਵਾਲੀ ਸਿਲਸਿਲਾ ਵਾ, ਠੀਕ ਹੈ, ਇਹਨੂੰ ਬੰਦ ਹੋਣਾ ਚਾਹੀਦਾ ਵਾ। ਦੇਖੋ ਐਜ਼ ਅ ਫਨ ਜੇ ਉਹਨੂੰ ਰੱਖਿਆ ਜਾਵੇ ਨਾ ਤੇ ਫਿਰ ਐਜ਼ ਅ ਫਨ ਹੀ ਸਿਰਫ ਚਲਾਉਣਾ ਚਾਹੀਦਾ ਸੀ। ਬਾਕੀ ਟਿਕਟੋਕ ਸਟਾਰ ਜਿਹੜਾ, ਮੈਂ ਨਹੀਂ ਸਮਝਦਾ ਕਿ ਉਹ ਸਟਾਰ ਆ। ਚੰਦ ਸੈਕਿੰਡ ਦੀ ਵੀਡੀਓ ਦੇ ਨਾਲ ਕੋਈ ਸਟਾਰ ਨਹੀਂ ਹੁੰਦਾ। ਜੇ ਸਟਾਰ ਬਣਨਾ ਵਾ ਇੱਕ ਕੰਟੈਂਟ ਦੇ ਤਹਿਤ ਕੰਮ ਕਰੋ, ਠੀਕ ਹੈ, ਚੈਨਲਸ ਤੇ ਆਓ, ਕਿਸੇ ਚੀਜ਼ ਤੇ ਆਓ, ਅੱਗੇ ਆਪਣੀ ਇੱਕ ਡਾਕੂਮੈਂਟਰੀਜ਼ ਬਣਾਓ, ਫਿਰ ਤੁਸੀਂ ਸਟਾਰ ਹੋ। ਇਹ 15 ਸੈਕਿੰਡ ਦੀ 10 ਸੈਕਿੰਡ ਦੀ ਮੂੰਹ ਮਚੋੜ ਕੇ ਗੱਲਾਂ ਕਰਕੇ ਨਹੀਂ, ਇਹ ਕੋਈ ਸਟਾਰ ਨਹੀਂ ਹੈ। ਹੁਣ ਇੱਧਰ ਹੀ ਦੇਖ ਲਓ ਜੀ ਹੈ ਆ ਟਿਕਟੋਕ ਬਣਾਉਂਦੇ ਜੀ, ਹਾਲਾਂਕਿ ਆਪਣੇ ਟਿਕਟੋਕ ਤੇ ਐਂਡ ਤੇ ਨਚੜੇਲ ਬਣ ਜਾਣਾ। ਵੇ ਮਰ ਜਾਣਾ, ਤੇਰਾ ਆਪਣਾ ਟਿਕਟੋਕ ਦੇ ਡੰਡੇ ਵਰਗਾ ਮੂੰਹ ਹੈ। ਟਿਕਟੋਕ ਬਣਾਉਣ ਵਾਸਤੇ ਅੱਛਾ ਮੋਬਾਈਲ ਲੈਣਾ ਪੈਂਦਾ, ਉਹ ਤੇ ਤੇਰੇ ਕੋਲ ਹੈ ਨਹੀਂ। ਇਦਾਂ ਦੀਆਂ ਬੁੱਢੀਆਂ ਬਾਰੀ ਦੇ ਵਿੱਚ ਜਦੋਂ ਟਿਕਟੋਕ ਬਣਾਉਂਦੀਆਂ ਟ੍ਰੇਨ ਦੇ ਬੈਗ ਬਾਰੀ ਚੋਂ ਬਾਹਰ ਕੱਢਦੀਆਂ, ਮੋਬਾਈਲ ਖੋ ਕੇ ਲੈ ਜਾਂਦੇ ਅਗਲੇ। ਅੱਛਾ ਮੋਬਾਈਲ ਦੀ ਗੱਲ ਕਰਨ ਦੀ, ਜਿਹਦਾ ਸਾਈਕਲ ਵਿਕਿਆ ਪਤਾ ਤੇ ਉਹਨੂੰ ਹੁੰਦਾ, ਤੁਹਾਨੂੰ ਕੀ ਪਤਾ ਮੋਬਾਈਲ ਕਿੱਥੋਂ ਆ ਗਿਆ। ਇਦਾਂ ਦੀਆਂ ਬੁੱਢੀਆਂ ਟਿਕਟੋਕ ਬਣਾਉਂਦੀਆਂ ਨਾਲ ਦੀਆਂ ਬੁੱਢੀਆਂ ਨੂੰ ਕਹਿ ਜਾਂਦੀਆਂ, ਭੈਣਾ ਸਵੇਰੇ 7 ਵਜੇ ਬੱਤੀ ਬੰਦ ਹੋ ਜਾਣੀ, ਆਪਣੇ ਕੱਪੜੇ ਕੁੱਪੜੇ ਧੋ ਲਿਓ ਟਾਈਮ ਨਾਲ। ਨਹੀਂ ਐਸੀਆਂ ਔਰਤਾਂ ਜਿਹੜੀਆਂ ਨਾ ਟਿਕਟੋਕ ਬਣਾਉਂਦੇ ਅਮਰੂਦਾਂ ਵਾਲੇ ਦਾ ਜ਼ੇਨ ਬਣਾ ਦਿੰਦੀਆਂ ਨਾ। ਮੈਡਮ ਇਹ ਵੀ ਜਿਹੜੇ ਦੋ ਅਸੀਂ ਬੰਦੇ ਸੱਦੇ ਨੇ, ਜੀ ਇਹ ਕੁਝ ਤੁਹਾਡੇ ਤੋਂ ਜੈਲਸ ਹੋਣ ਨੇ ਤੇ ਕੁਝ ਟਿਕਟੋਕ ਦੇ ਖਿਲਾਫ ਨੇ। ਇਹਨਾਂ ਨੂੰ ਜ਼ਰਾ ਇੰਪ੍ਰੈਸ ਕਰੋ ਕਿ ਟਿਕਟੋਕ ਦੇ ਫਾਇਦੇ ਕੀ ਨੇ। ਨਹੀਂ ਜੀ, ਟਿਕਟੋਕ ਦੇ ਬਹੁਤ ਫਾਇਦੇ ਨੇ। ਦੇਖੋ ਇਹ ਜਿਸ ਤਰ੍ਹਾਂ ਕਹਿ ਰਹੇ ਨੇ ਘਰੇਲੂ ਔਰਤਾਂ ਬਣਾਉਂਦੀਆਂ ਨੇ, ਉਹ ਆਪਣਾ ਫਨ ਵਿਖਾਉਂਦੀਆਂ ਨੇ ਕਿ ਅਸੀਂ ਇਹ ਚੀਜ਼ ਬਣਾ ਰਹੀਆਂ ਵਾ, ਠੀਕ ਹੈ ਨਾ। ਇਹ ਕਿਉਂ ਜੈਲਸ ਹੋ ਰਹੇ ਨੇ? ਫਨ ਕਦੋਂ ਦਿਖਾਉਂਦੀਆਂ? ਹਾਂਡੀ ਸਹੀ ਪੱਕਦੀ ਨਹੀਂ ਹੈ ਤੇ ਫਨ ਇੱਥੇ ਦਿਖਾ ਲੈਣਾ। ਹਾਂਡੀ ਤੇ ਦਿਖਾਣ ਤੋਂ ਫਨ ਰਾਤ ਨੂੰ ਜਦੋਂ ਬੰਦਾ ਘਰ ਆਉਂਦਾ ਸਾਰੀ ਦਿਹਾੜੀ ਸਰੀਰ ਟਿਕਟੋਕ ਬਣਾਉਂਦੇ ਰਹਿੰਦੇ, ਰਾਤ ਨੂੰ ਮੁੜ ਕੇ ਸਿਰ ਬੰਨ ਕੇ ਪਈਆਂ ਹੁੰਦੀਆਂ। ਸਰ ਆਪਣੇ ਘਰੋਂ ਇਹਨਾਂ ਨੂੰ ਸਾਲਨ ਨਹੀਂ ਲੱਭਦਾ, ਇਹ ਲੋਕਾਂ ਦੀਆਂ ਹਾਂਡੀਆਂ ਦੀਆਂ ਗੱਲਾਂ ਕਰ ਰਹੇ ਨੇ। ਇਹ ਜੈਲਸ ਹੋ ਰਹੇ ਨੇ ਮੇਰੇ ਤੋਂ। ਮੈਨੂੰ ਡਿਸਟਰਬ ਨਾ ਕਰੋ, ਮੈਂ ਟਿਕਟੋਕ ਬਣਾ ਰਹੀ ਹਾਂ। ਵਾਹ ਵਾਹ। ਆ ਭਾਈ ਹੁਣ ਤੁਹਾਨੂੰ ਕਹਿੰਦੇ ਕਿ ਇਹਨਾਂ ਨੂੰ ਹਾਫ ਫਰਾਈ ਆਂਡਾ ਤੇ ਬਣਦੇ ਨੇ, ਟਿਕਟੋਕ ਬਣਾਉਣ ਤੁਰੀ ਅਸੀਂ ਹੈ। ਸਭ ਕੁਝ ਬਣਾ ਲੈਂਦੇ ਆ, ਨੋ ਟੈਨਸ਼ਨ। ਵਾਹ ਵਾਹ, ਦੇਖੋ ਮਾਸ਼ਾਅੱਲਾ ਮੂੰਹ ਵੀ ਕਿੱਡਾ ਸੋਹਣਾ ਬਣਾਉਣ ਡਏ ਨੇ। ਸਭ ਤੋਂ ਅੱਛਾ ਉੱਲੂ ਬਣਾ ਲੈਂਦੀਆਂ। ਹਾਂ ਇਹ ਤੇ ਬਿਲਕੁਲ ਇਹਨਾਂ ਦੀ ਵੱਡੀ ਗੱਲ ਹੈਗੀ ਹੈ ਕਿ ਉੱਲੂ ਬਣਾਉਣਾ ਇਹਨਾਂ ਵਾਸਤੇ ਬਹੁਤ ਆਸਾਨ ਕੰਮ ਆ। ਟਿਕਟੋਕ ਬਣਾਉਣਾ ਤੇ ਮੂੰਹ ਕਿੰਨਾ ਅੱਛਾ ਬਣਾਉਂਦੀਆਂ। ਆਓ ਇਹਨੂੰ ਹੁਣ ਕਹਿ ਦੇਣਾ ਕੋਈ ਚੀਜ਼ ਬਣਾ ਲਾ, ਤੈਨੂੰ ਕਹਿਣਾ ਨਾਜ਼ਰੀਨ ਮੈंने ये डाला मैंने वो डाला, ਆ ਕੀ ਬਣ ਗਿਆ। ਨਹੀਂ ਜੀ ਨਹੀਂ, ਐਸੀ ਕੋਈ ਗੱਲ ਨਹੀਂ। ਮੈਂ ਕੁਕਿੰਗ ਬਹੁਤ ਅੱਛੀ ਕਰਨੀ ਆ, ਟਿਕਟੋਕ ਵੀ ਬਹੁਤ ਅੱਛੇ ਬਣਾਉਣੀ ਆ। ਇਹਨਾਂ ਦੇ ਮੂੰਹ ਹੈਗੇ ਨੇ ਟਿਕਟੋਕ ਬਣਾਉਣ ਵਾਲੇ। ਇੱਕ ਟਿਕਟੋਕ ਬਣਾਉਣ ਇਹਨਾਂ ਦੀ ਆਈਡੀ ਬਲੌਕ ਕਰ ਦਿੰਦੇ ਨੇ। ਉਹ ਨਹੀਂ ਆਈਡੀ ਬਲਾ, ਤੈਨੂੰ ਅਮਿਤਾਭ ਬੱਚਨ ਨਹੀਂ ਲੱਗਣ ਡਿਆ? ਅਮਿਤਾਭ ਬੱਚਨ ਦਾ ਬੂਟ ਵੀ ਨਹੀਂ ਤੂੰ ਲੱਗ ਰਿਹਾ। ਬੇਟੇ ਤੁਸੀਂ ਅਮਿਤਾਭ ਬੱਚਨ ਲੱਗਦੇ, ਤੁਸੀਂ ਬੋਲ ਬੱਚਨ ਲੱਗਣ ਡਏ ਹੋ, ਜਿਹਦੇ ਨਾਲ ਤੁਸੀਂ ਦੁਨੀਆ ਤੇ ਆਏ ਹੋ। ਹਾਂਜੀ। ਤੇ ਉਹ ਗੱਲ ਕਰੋ ਜਿਹੜੀ ਤੁਹਾਨੂੰ ਜੱਚੇ। ਹਾਂਜੀ ਦੇਖੋ ਟਿਕਟੋਕ ਮੈਂ ਫਿਰ ਉਹੀ ਗੱਲ ਕਰਾਂਗਾ ਜੀ ਟਿਕਟੋਕ ਐਜ਼ ਅ ਫਨ ਜੇ ਰੱਖਿਆ ਜਾਵੇ ਨਾ ਤਾਂ ਫਿਰ ਫਨ ਹੀ ਹੈ। ਬਿਲਕੁਲ ਠੀਕ ਆ। ਉਹਦੇ ਵਿੱਚ ਫਿਹਾਸ਼ੀ ਜਿਹੜੀ ਤੁਸੀਂ ਦੇਖੋ ਨਾ, ਪੁੱਠੇ ਸਿੱਧੇ ਲਿਬਾਸ ਪਾ ਕੇ, ਠੀਕ ਆ, ਟਾਇਟਸ ਪਾ ਕੇ ਪੱਟ ਦਿਖਾ ਰਹੀਆਂ ਤੇ ਕੀ ਕੁਛ ਕਰ ਰਹੀਆਂ, ਇਹ ਸਾਰੀਆਂ ਚੀਜ਼ਾਂ ਇਹ ਕਿਹਦੀ ਟਿਕਟੋਕ ਆ। ਯਾਨੀ ਕਿ ਵਰਗਲ ਹੋ ਰਹੀ ਹੈ। ਵਰਗਲ ਨਹੀਂ ਹੋਣੀ ਚਾਹੀਦੀ, ਟਿਕਟੋਕ ਹੋਣਾ ਚਾਹੀਦਾ। ਅਸੀਂ ਵਰਗਲ ਦੇ ਖਿਲਾਫ ਆ, ਟਿਕਟੋਕ ਦੇ ਖਿਲਾਫ ਤੇ ਨਹੀਂ ਅਸੀਂ, ਚਲੋ, ਲੇਕਿਨ ਵਰਗਲ ਨਹੀਂ ਹੋਣੀ ਚਾਹੀਦੀ ਟਿਕਟੋਕ ਦੇ ਵਿੱਚ। ਅੱਛੇ ਤੋਂ ਅੱਛਾ ਮੈਸੇਜ ਜਾਣਾ ਚਾਹੀਦਾ ਟਿਕਟੋਕ ਦਾ। ਜੀ ਵਰਗਲ ਨਹੀਂ ਜਾਣੀ ਚਾਹੀਦੀ। ਵਾਲਦੈਨ ਪਰੇਸ਼ਾਨ ਆ, ਨਿਆਣਿਆਂ ਨੇ ਨੱਕ 'ਚ ਦਮ ਕੀਤਾ, ਨੱਕ 'ਚ ਉਂਗਲਾਂ ਦੇ ਦੇ ਕੇ ਪੈਸੇ ਕਢਾਉਂਦੇ ਆ। ਠੀਕ ਹੈ ਜੀ, 250 ਦਾ ਪੈਕੇਜ ਲੈਣਾ ਹਫਤੇ ਦਾ। ਹੁਣ ਦੱਸੋ 4 ਨਿਆਣੇ ਆ, ਹਰ ਬੰਦੇ ਨੇ ਆਪਣਾ ਮੋਬਾਈਲ ਰੱਖਿਆ ਇਸ ਤਰ੍ਹਾਂ ਹੀ, ਠੀਕ ਆ। ਉਹ 1000 ਰੁਪਏ ਦਾ ਤੇ ਚਾਰ ਉਹਨੇ ਪਹਿਲੇ ਪੈਕੇਜ ਲਵਾ ਕੇ ਦੇਵੇ ਹਫਤੇ ਦਾ, ਤੇ ਘਰ ਮੁੜ ਕੇ ਭਾਵੇਂ ਉਸ ਘਾਟਾ ਨਾ ਪੂਰਾ ਹੋਵੇ। 250 ਦਾ ਪੈਕੇਜ ਆ, 290 ਰੁਪਏ ਦਾ 5 ਕਿਲੋ ਆਟਾ ਹੈ। ਵਾਹ। ਯਾਨੀ ਹੁਣ ਤੁਸੀਂ ਚਾਹੁੰਦੇ ਕਿ ਟਿਕਟੋਕ ਉਹ ਬਣਨ ਜਿਹੜੇ ਬਿਲਕੁਲ ਸਾਫ਼ ਸੁਥਰੇ ਹੋਣ, ਜਿਹੜੇ ਇੱਕ ਮੈਸੇਜ ਦੀ ਸ਼ਕਲ ਹੋਵੇ। ਬਿਲਕੁਲ ਟਿਕਟੋਕ ਹਮੇਸ਼ਾ ਮੈਂ ਕਹਿੰਦਾ ਕੋਈ ਵੀ ਕੰਮ ਕਰਨਾ, ਕੋਈ ਵੀ ਕੰਟੈਂਟ ਤੁਸੀਂ ਉਠਾਉਂਦੇ ਹੋ ਜਿਹਦਾ ਇੱਕ ਮੈਸੇਜ ਹੋਵੇ, ਇੱਕ ਉਹਦਾ ਮੋਰਲ ਹੋਵੇ, ਇੱਕ ਨਤੀਜਾ ਨਿਕਲਦਾ ਹੋਵੇ, ਜਿਹਦੇ ਤੇ ਲੋਕਾਂ ਨੂੰ ਇੱਕ ਕੋਈ ਅਵੇਅਰਨੈਸ ਦੇ ਰਹੇ ਤੁਸੀਂ, ਉਹ ਚੀਜ਼ ਤੁਹਾਡੀ ਕਾਮਯਾਬ ਆ। ਬਾਕੀ ਆ ਪੱਟ ਦਿਖਾ ਕੇ ਤੇ ਜਸਟ ਦਿਖਾ ਕੇ ਤੇ ਇਹ ਕਰਕੇ ਤੇ ਉਹ ਕੋਈ ਚੀਜ਼ ਨਹੀਂ ਹੈ। ਇਹ ਤੁਸੀਂ ਬਾਰ-ਬਾਰ ਪਟਾਂ ਵਾਲੇ ਪਾਸੇ ਜਾਣ ਡਏ ਹੋ ਤੁਸੀਂ। ਮੈਂ ਤਾਂ ਇਹ ਢੇਰ ਦੇਖੀਆਂ ਸ਼ਫੀਕ ਸਾਹਿਬ। ਚਲੋ ਦੱਸੋ, ਹਰ ਗੱਲ ਤੇ ਪੜਦਾ ਵੀ ਰਹਿਣ ਦੇਈਦਾ ਆ। ਤਾਂ ਨਾਜ਼ਰੀਨ ਐਡੇ ਬੰਦੇ ਨੇ ਇਹ ਚਾਹੁੰਦੇ ਕਿ ਟਿਕਟੋਕ ਜਿਹੜੇ ਨੇ ਬਣੇ, ਜਿਹੜੇ ਵੀ ਆ, ਉਹ ਅੱਛੇ ਬਣਨੇ ਚਾਹੀਦੇ ਆ। ਇੱਕ ਮੈਸੇਜ ਦੀ ਸ਼ਕਲ ਤਿਆਰ ਹੋਣੀ, ਉਹਨਾਂ ਦੇ ਵਿੱਚ ਮੈਸੇਜ ਦੀ ਇੱਕ ਸ਼ਕਲ ਹੋਣੀ ਚਾਹੀਦੀ ਹੈ। ਟਿਕਟੋਕ ਉਹ ਹੁੰਦਾ ਆ। ਇਹ ਨਹੀਂ ਕਿ ਟਿਕਟੋਕ ਬਣਾ ਕੇ ਤੁਸੀਂ ਆਪਣੇ ਆਪ ਦੀ ਨੁਮਾਇਸ਼ ਕਰ ਰਹੇ ਹੋ, ਆਪਣੇ ਜਿਸਮ ਦੀ ਨੁਮਾਇਸ਼ ਕਰ ਰਹੇ ਹੋ। ਇਹ ਗੁਨਾਹ ਆ, ਇਸ ਤੋਂ ਬਚੋ ਔਰ ਇਹ ਨਾ ਬਣਾਓ। ਮੈਡਮ ਤੁਸੀਂ ਇਹਨਾਂ ਦੇ ਬਾਰੇ ਚ ਹੁਣ ਕੀ ਕਹਿਣਾ ਚਾਹੁੰਦੇ ਹੋ? ਸੈਟੀਸਫਾਈ ਹੋ? ਮੈਂ ਇਹਨਾਂ ਦੇ ਬਾਰੇ ਚ ਕੁਝ ਵੀ ਨਹੀਂ ਕਹਿਣਾ ਚਾਹ ਰਹੀ, ਠੀਕ ਹੈ ਨਾ। ਜਿਹੜੇ ਮੇਰੇ ਫਰੈਂਡ ਟਿਕਟੋਕ ਬਣਾਉਂਦੇ ਨੇ, ਮੈਂ ਕਹਿੰਦੀ ਆ ਜਾਰੀ ਰੱਖੋ, ਵੈਰੀ ਗੁੱਡ। ਤਾਂ ਨਾਜ਼ਰੀਨ ਦੇਖ ਲਓ ਕਿ ਉਹਨਾਂ ਨੇ ਨਹੀਂ ਹਟਣਾ, ਕਿਉਂਕਿ ਉਹਨਾਂ ਨੂੰ ਇਹਦੇ ਫਾਇਦੇ ਨੇ। ਇਹ ਉਸ ਪਾਸੇ ਤੁਰੇ ਨੇ ਕਿ ਟਿਕਟੋਕ ਬਣਨੇ ਚਾਹੀਦੇ ਜਿਹੜੇ ਸਾਫ਼ ਸੁਥਰੇ ਹੋਣ। ਤੇ ਅਸੀਂ ਇਹ ਹੀ ਕਹਿੰਦੇ ਹਾਂ ਕਿ ਟਿਕਟੋਕ ਉਹ ਹੋਵੇ ਜਿਹੜੇ ਸਾਫ਼ ਹੋਣ, ਜਿਹਨਾਂ 'ਚ ਇੱਕ ਮੈਸੇਜ ਹੋਵੇ। ਉਹ ਟਿਕਟੋਕ ਨਾ ਹੋਣ ਜਿਨ੍ਹਾਂ ਦੇ ਵਿੱਚ ਕਿਸੇ ਦੀ ਜਾਨ ਜਾਏ, ਕਿਸੇ ਨੂੰ ਜਾਨੀ ਨੁਕਸਾਨ ਹੋਵੇ। ਮੈਂ ਲਾਸਟ ਤੇ ਛੋਟੀ ਜਿਹੀ ਗੱਲ ਕਰਨੀ ਜੀ। ਮੈਡਮ ਨੇ ਗੱਲ ਕੀਤੀ, ਮੈਡਮ ਨੇ ਕੋਈ ਉਹਦਾ ਸੋਲਿਡ ਰੀਜ਼ਨ ਨਹੀਂ ਦਿੱਤੀ, ਕੋਈ ਉਹਦੀ ਕੋਈ ਅੱਛੀ ਗੱਲ ਦੱਸੀ ਨਹੀਂ ਹੈ ਟਿਕਟੋਕ ਦੀ। ਠੀਕ ਹੈ, ਅੱਛਾਈ ਕੋਈ ਬਹੁਤ ਕੋਈ ਸੋਲਿਡ ਨਹੀਂ ਦੱਸੀ। ਠੀਕ ਹੈ, ਅਸੀਂ ਰੀਜ਼ਨ ਦੱਸੀਆਂ ਨਾ,
ਸਾਨੂੰ ਕੋਈ ਇਹਦੇ ਬਾਰੇ 'ਚ ਕੋਈ ਇੱਕ ਸੋਲਿਡ ਰੀਜ਼ਨ ਦਿੰਦੇ, ਠੀਕ ਹੈ, ਰੀਜ਼ਨ ਨਹੀਂ ਦੱਸੀ, ਸਿਰਫ ਇਸ ਟਾਈਮ ਉਹਨਾਂ ਨੂੰ ਟਿਕਟੌਕ ਫੋਬੀਆ ਹੋਇਆ, ਠੀਕ ਹੈ, ਫੇਮ ਦਾ ਫੋਬੀਆ ਹੋਇਆ, ਜੀ। ਠੀਕ ਹੈ, ਉਸੇ ਕਰਕੇ ਉਹ ਹੁਣ ਇਸ ਗੱਲ ਤੇ ਅੜੀਆਂ ਹੋਈਆਂ। ਬਾਕੀ ਉਹ ਸਾਡੀ ਗੱਲਾਂ ਤੋਂ ਐਗਰੀ ਕਰਨਗੀਆਂ, ਭਾਵੇਂ ਅਲੱਗਾ ਰਾਤ ਨੂੰ ਸੋਚ ਕੇ ਕਰਨਾ ਜਾਂ ਠੀਕ ਕਹਿ ਰਿਹਾ ਸੀ ਕਿਸੇ ਹੱਦ ਤੱਕ। ਅੱਛਾ ਨਾਜ਼ਰੀਨ, ਇਹਨਾਂ ਟਿਕਟੋਕਰਾਂ ਨੇ ਤੇ ਨਹੀਂ ਮੰਨਣਾ ਹੈਗਾ, ਕਿਉਂਕਿ ਇੱਕ ਐਸਾ ਜਰਾਸੀਮ ਹੀ ਪੈ ਚੁੱਕਾ ਕਿ ਜਿਹੜਾ ਖਤਮ ਨਹੀਂ ਹੋਣਾ। ਇਹਦੇ ਨਾਲ ਹੀ ਅਸੀਂ ਆਪਣੇ ਪ੍ਰੋਗਰਾਮ ਦਾ ਅਖਤਤਾਮ ਕਰਨਾ ਚਾਹੁੰਦੇ ਹਾਂ। ਪਾਕਿਸਤਾਨ ਜ਼ਿੰਦਾਬਾਦ।